ਅੱਜ ਅਸੀਂ ਇਹ ਦੇਖਣਾ ਕਿ ਤੂੰਬੀ ਦੇ ਉੱਤੇ ਇਧਰਲੇ ਪਾਸੇ ਸੁਰ ਕਿੱਦਾਂ ਵਜਾਏ ਜਾਂਦੇ ਆ। ਤੂੰਬੀ ਇੱਕ ਫਰੈਟਲੈਸ ਸਾਜ਼ ਹੈ, ਜਾਣੀ ਕਿ ਜਿੱਦਾਂ ਸਤਾਰ ਦੇ ਉੱਤੇ ਪੱਤੀਆਂ ਹੁੰਦੀਆਂ, ਗਿਟਾਰ ਦੇ ਉੱਤੇ ਪੱਤੀਆਂ ਹੁੰਦੀਆਂ ਜਾਂ ਮੈਂਡੋਲਿਨ ਦੇ ਉੱਤੇ ਪੱਤੀਆਂ ਹੁੰਦੀਆਂ, ਜਿੱਥੇ ਜਿੱਥੇ ਸੁਰ ਆ, ਇੱਦਾਂ ਤੂੰਬੀ ਦੇ ਉੱਤੇ ਕੁਛ ਨਹੀਂ। ਇਹ ਇੱਕ ਤਰੀਕੇ ਨਾਲ ਵਾਇਲਨ, ਚੈਲੋ, ਰਬਾਬ, ਸਰੋਦ, ਜਿਹੜੇ ਇੱਦਾਂ ਦੇ ਸਾਜ਼ ਆ, ਫਰੈਟਲੈਸ ਸਾਜ਼ ਇਹਨਾਂ ਨੂੰ ਕਹਿੰਦੇ ਆ, ਉਹਨਾਂ ਵਰਗਾ ਇਹ ਫਰੈਟਲੈਸ ਸਾਜ਼ ਆ, ਸਰੰਗੀ ਵਰਗਾ। ਅਤੇ ਇਹਦੇ ਉੱਤੇ ਜਿਹੜੇ ਸੁਰ ਆ ਉਹ ਮਿਹਨਤ ਨਾਲ ਅਤੇ ਕੰਨ ਨਾਲ ਸੁਣ ਕੇ ਸਿੱਖੇ ਜਾਂਦੇ ਆ। ਪਰ ਇਹਦੇ ਉੱਤੇ ਸੁਰ ਹੈਗੇ ਆ, ਅਤੇ ਉਹ ਕਿੱਥੇ ਕਿੱਥੇ ਸੁਰ ਆ ਅਤੇ ਉਹਨਾਂ ਦਾ ਥੋੜ੍ਹਾ ਜਿਹਾ ਗਿਆਨ ਹੋਵੇ ਤਾਂ ਵਧੀਆ ਗੱਲ ਆ। ਇੱਥੇ ਇਹ ਮੈਂ ਦੱਸ ਦਿਆਂ ਕਿ ਜਿਹੜਾ ਸੁਰ ਦਾ ਮਿਨੀਮਮ ਇੰਟਰਵਲ ਜਿਹਨੂੰ ਕਹਿੰਦੇ ਆ ਇੰਗਲਿਸ਼ ਦੇ ਵਿੱਚ, ਘੱਟ ਤੋਂ ਘੱਟ ਫਾਸਲਾ, ਉਹਨੂੰ ਸੈਮੀਟੋਨ ਕਹਿੰਦੇ ਆ। ਅਤੇ ਜਦੋਂ ਦੋ ਸੈਮੀਟੋਨ ਇਕੱਠੇ ਹੋ ਜਾਂਦੇ ਆ ਤਾਂ ਉਹਨੂੰ ਇੱਕ ਟੋਨ ਕਹਿੰਦੇ ਜਾਂ ਪੂਰਾ ਸੁਰ। ਪੰਜਾਬੀ 'ਚ ਉਹਨੂੰ ਕਹਿ ਦੇਈਦਾ ਅੱਧਾ ਸੁਰ ਜਾਂ ਇੱਕ ਸੁਰ। ਜੇ ਅਸੀਂ ਦੇਖੀਏ ਹਾਰਮੋਨੀਅਮ 'ਤੇ ਜਿਹੜਾ ਨਾਲ ਤੋਂ ਨਾਲ ਦਾ ਸੁਰ ਆ ਉਹ ਅੱਧਾ ਅੱਧਾ ਸੁਰ ਉੱਚਾ ਆ। ਜੇ ਹਾਰਮੋਨੀਅਮ ਦੇ ਵਿੱਚ ਕਿਤੇ ਵੀ ਇੱਕ ਸੁਰ ਵਿਚਾਲੇ ਛੱਡ ਕੇ ਇੱਕ ਸੁਰ ਵਿਚਾਲੇ ਛੱਡ ਕੇ ਆਲੇ ਦੇ ਦੋ ਦੱਬ ਲਈਏ ਤਾਂ ਇੱਕ ਸੁਰ ਬਣ ਜਾਂਦਾ। ਅਤੇ ਮੈਂ ਇਹ ਚੀਜ਼ ਤੁਹਾਨੂੰ ਬਿਲਕੁਲ ਤੂੰਬੀ ਵਰਗੀ ਚੀਜ਼ ਮੈਂਡੋਲਿਨ ਆ, ਇਹ ਮੈਂ ਮੈਂਡੋਲਿਨ 'ਤੇ ਤੁਹਾਨੂੰ ਦੱਸਦਾ। ਇਹ ਮੈਂਡੋਲਿਨ 'ਤੇ ਦੇਖੋ ਪੱਤੀਆਂ ਲੱਗੀਆਂ ਹੋਈਆਂ, ਅਤੇ ਆਹ ਅੱਧਾ ਸੁਰ ਆ। ਪਹਿਲੀ ਪੱਤੀ ਜਿਹੜੀ ਅੱਧਾ ਸੁਰ ਆ, ਆਹ ਦੂਜੀ ਪੱਤੀ ਇੱਕ ਸੁਰ, ਤੀਜੀ ਪੱਤੀ ਡੇਢ ਸੁਰ, ਚੌਥੀ ਪੱਤੀ ਦੋ ਸੁਰ, ਅਤੇ ਆਹ ਪੰਜ। ਅਤੇ ਅਸੀਂ ਇਹ 'ਤੇ ਸਿੱਖਣਾ ਹੈ ਸਾਰੇ ਗਾ ਮਾ। ਜਿਹੜਾ ਰੇ ਹੁੰਦਾ ਉਹ ਇੱਕ ਸੁਰ ਉੱਚਾ ਹੁੰਦਾ ਸਾ ਤੋਂ, ਇਹਦਾ ਮਤਲਬ ਉਹ ਦੂਜੀ ਪੱਤੀ 'ਤੇ ਹੈ। ਜਿਹੜਾ ਗਾ ਆ ਉਹ ਰੇ ਤੋਂ ਇੱਕ ਸੁਰ ਉੱਚਾ ਹੁੰਦਾ, ਅਤੇ ਇਹਦਾ ਮਤਲਬ ਉਹ ਚੌਥੀ ਪੱਤੀ 'ਤੇ ਆ। ਜਿਹੜਾ ਮਾਂ ਆ ਉਹ ਗਾ ਤੋਂ ਅੱਧਾ ਸੁਰ ਉੱਚਾ ਹੁੰਦਾ, ਅਤੇ ਉਹਦਾ ਮਤਲਬ ਨਾਲ ਦਾ ਹੈ। ਕਹਿਣ ਦਾ ਭਾਵ ਰੇ ਤੀਵਰ, ਗਾ ਤੀਵਰ ਅਤੇ ਮਾਂ ਕੋਮਲ ਜੇ ਅਸੀਂ ਵਜਾਈਏ ਤਾਂ ਉਹਨੂੰ ਸ਼ੁੱਧ ਸੁਰ ਕਹਿੰਦੇ ਆ। ਸਾ ਰੇ ਗਾ ਮਾਂ। ਜੇ ਅਸੀਂ ਇਹ 'ਤੇ ਮੈਂਡੋਲਿਨ 'ਤੇ ਇਹਨੂੰ ਵਜਾਈਏ ਤਾਂ ਸਾਡਾ ਸਾ ਰੇ ਗਾ ਮਾਂ ਵੱਜਣਾ। ਅਤੇ ਇਹ ਦੇਖੋ ਇੱਦਾਂ, ਇੱਥੇ ਇੱਕ ਛੱਡ ਕੇ ਆ ਦੂਜੀ 'ਤੇ ਦੱਬਣਾ, ਤੀਜੀ ਛੱਡ ਕੇ ਚੌਥੀ 'ਤੇ ਦੱਬਣਾ, ਅਤੇ ਆ ਨਾਲ ਦੇ 'ਤੇ ਦੱਬਣਾ। ਸਾ ਰੇ ਗਾ ਮਾਂ। ਅਤੇ ਮੈਂਡੋਲਿਨ 'ਤੇ ਕਿਉਂਕਿ ਪੱਤੀਆਂ 'ਤੇ, ਇਸ ਕਰਕੇ ਜੇ ਅਸੀਂ ਮਾੜਾ ਜਿਹਾ ਪਿੱਛੇ ਵੀ ਦੱਬ ਦਈਏ, ਇੱਥੇ ਦੱਬਿਆ ਰੇ ਆ ਨਾ, ਜੇ ਤੋਂ ਮਾੜਾ ਜਿਹਾ ਪਿੱਛੇ ਵੀ ਦੱਬ ਦਈਏ ਤਾਂ ਰੇ ਹੀ ਰਹਿਣਾ, ਕਿਉਂਕਿ ਉਹ ਪੱਤੀ ਦੇ ਨਾਲ ਲੱਗ ਜਾਂਦਾ। ਪਰ ਇਹ ਕਹਿਣ ਦੇ ਬਾਵਜੂਦ ਜਿਨ੍ਹਾਂ ਸਾਜ਼ਾਂ ਦੇ ਉੱਪਰ ਪੱਤੀਆਂ ਵੀ ਹੁੰਦੀਆਂ, ਉਹਨਾਂ ਦੇ ਵੀ ਬੈਸਟ ਆਵਾਜ਼, ਸਹੀ ਆਵਾਜ਼ ਉਦੋਂ ਹੀ ਆਉਂਦੀ ਆ ਜਦੋਂ ਅਸੀਂ ਬਿਲਕੁਲ ਪੱਤੀ ਦੇ ਕੋਲ ਦੱਬੀਏ। ਕਿਉਂਕਿ ਜੇ ਮੈਂ ਤੁਹਾਨੂੰ ਇੱਥੋਂ ਪਿੱਛੋਂ ਦੱਬ ਕੇ ਦੱਸਦਾ, ਤੁਸੀਂ ਦੇਖਿਓ ਇਹਦੀ ਆਵਾਜ਼ ਖਰਾਬ ਹੋ ਜਾਣੀ ਆ, ਖਰਾਬ ਹੋ ਗਈ। ਜੇ ਅਸੀਂ ਪੱਤੀ ਦੇ ਕੋਲੋਂ ਦੱਬਾਂਗੇ ਉੱਥੇ ਬਹੁਤ ਕਲੀਅਰ ਹੋਣੀ। ਇਸ ਕਰਕੇ ਤੁਸੀਂ ਉਹ ਤਾਂ ਹੀ ਵਧੀਆ ਆਵਾਜ਼ ਆਉਣੀ ਹੈ ਜਦੋਂ ਅਸੀਂ ਉਹਨੂੰ ਬਿਲਕੁਲ ਉੱਥੇ ਪੱਤੀ ਦੇ ਕੋਲੋਂ ਦੱਬਣਾ। ਇਹਦਾ ਮਤਲਬ ਭਾਵੇਂ ਅਸੀਂ ਮੈਂਡੋਲਿਨ 'ਤੇ ਵੀ ਵਜਾਉਂਦੇ ਹੋਈਏ ਤਾਂ ਅਸੀਂ ਇੱਦਾਂ ਸਿੱਖਣਾ ਕਿ ਜਿੱਥੇ ਜਿੱਥੇ ਸੁਰ ਹੈਗੇ ਸਾਡਾ ਉੱਥੇ ਉੱਥੇ ਹੱਥ ਜਾਵੇ। ਅਤੇ ਇਸੇ ਤਰੀਕੇ ਨਾਲ ਜੇ ਅਸੀਂ ਹੱਥ ਇੱਦਾਂ ਜਿਸ ਤਰੀਕੇ ਨਾਲ ਰੱਖਿਆ ਹੱਥ, ਜੇ ਆਪਾਂ ਦੇਖੀਏ ਤੂੰਬੀ ਦੀ ਘੋੜੀ ਤੋਂ ਲੈ ਕੇ ਇੱਥੇ ਤੱਕ ਲਗਭਗ ਮੈਂਡੋਲਿਨ ਜਿੰਨੀ ਲੰਬਾਈ ਹੈ, ਅਤੇ ਇਹਦਾ ਮਤਲਬ ਤੂੰਬੀ ਦੇ ਉੱਤੇ ਵੀ ਲਗਭਗ ਜਿਹੜੇ ਪਹਿਲੇ ਸੁਰ ਹੋਣੇ ਉਹ ਇੰਨੀ ਕੁ ਦੂਰ ਹੋਣੇ ਆ। ਇੱਥੇ ਮੈਂ ਜਦੋਂ ਕਿ ਮੈਂਡੋਲਿਨ ਮੇਰੇ ਹੱਥ 'ਚ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦੇਵਾਂ ਕਿ ਤੁਸੀਂ ਦੇਖਦੇ ਹੋਣੇ ਆ ਕਿ ਇੱਥੇ ਆਹ ਸੁਰ ਦੂਰ ਨੇ, ਜਿੱਦਾਂ ਜਿੱਦਾਂ ਇੱਧਰ ਨੂੰ ਜਾਈ ਜਾਣਾ ਸੁਰ ਨੇੜੇ ਹੋਈ ਜਾਣੇ ਆ। ਇੱਕ ਸੁਰ ਦੀ ਜਿਹੜੀ ਉਚਾਈ ਹੁੰਦੀ ਆ ਜਸਟ ਇੰਟੋਨੇਸ਼ਨ ਦੇ ਵਿੱਚ, ਉਹਦੇ ਬਾਰੇ ਫਿਰ ਗੱਲ ਕਰਾਂਗੇ। ਉਹ ਜਿਹੜੀ ਫਰੀਕੁਐਂਸੀ ਹੁੰਦੀ ਉਹ 9/8 ਤਿੱਖੀ ਹੁੰਦੀ ਆ, ਅਤੇ ਜਿਹੜੀ ਜਗ੍ਹਾ ਹੁੰਦੀ ਉਹ 8/9 ਘਟ ਜਾਂਦੀ ਹੈ। ਅਤੇ ਗਾਂਹ ਤੋਂ ਗਾਂਹ ਫਰੀਕੁਐਂਸੀ 9/8 ਵਧੀ ਜਾਂਦੀ ਹੈ ਅਤੇ ਜਗ੍ਹਾ 8/9 ਘਟੀ ਜਾਂਦੀ ਹੈ। ਅਤੇ ਇਸ ਤਰੀਕੇ ਨਾਲ ਸੁਰ ਗਾਂਹ ਤੋਂ ਗਾਂਹ ਨੇੜੇ ਹੋਈ ਜਾਂਦੇ ਆ, ਅਤੇ ਤੂੰਬੀ ਦੇ ਉੱਤੇ ਵੀ ਇੱਦਾਂ ਨੇੜੇ ਨੇੜੇ ਹੋਈ ਜਾਂਦੇ ਗਾਂਹ ਤੋਂ ਗਾਂਹ ਸੁਰ। ਅਤੇ ਉਹ ਫਿਰ ਹੌਲੀ ਹੌਲੀ ਆਪ ਇਹ ਸਿੱਖਣਾ ਪੈਂਦਾ ਕਿ ਕਿੱਦਾਂ ਅਸੀਂ ਗਾਂਹ ਤੋਂ ਗਾਂਹ ਨੇੜੇ ਕਰਨੇ ਆ। ਪਰ ਤੁਹਾਨੂੰ ਉਹ ਸਿੱਖਣ ਦੀ ਹੁਣ ਇਸ ਵੇਲੇ ਕੋਈ ਲੋੜ ਨਹੀਂ। ਆਪਾਂ ਸਿਰਫ 4 ਸੁਰਾਂ 'ਤੇ ਧਿਆਨ ਦੇਣਾ। ਸਾ ਖੁੱਲ੍ਹੀ ਤਾਰ, ਇੱਕ ਛੱਡ ਕੇ ਵਜਾਣਾ ਜਿਹੜਾ ਰੇ, ਫਿਰ ਇੱਕ ਛੱਡ ਕੇ ਜਿਹੜਾ ਇੱਕ ਵਜਾਣਾ ਗਾ, ਫਿਰ ਇੱਕ ਜਿਹੜਾ ਛੱਡ ਕੇ ਵਜਾਣਾ ਮਾਂ, ਅਤੇ ਸਾ ਰੇ ਗਾ ਮਾਂ। ਅਤੇ ਇਹ ਅਸੀਂ ਹੁਣ ਤੂੰਬੀ 'ਤੇ ਦੇਖਦੇ ਹਾਂ ਕਿੱਦਾਂ ਵਜਾਣਾ। ਇਹ ਦੇਖੋ, ਇਹ ਤੂੰਬੀ ਆ, ਇਹਦਾ ਸਾ ਹੋ ਗਿਆ,
ਇਹਦਾ ਮਤਲਬ ਇੱਥੇ ਕਿਤੇ ਇੱਕ ਪੱਤੀ ਆ ਔਰ ਰੇ ਕੋਮਲ ਆ, ਉਹ ਨਹੀਂ ਆਪਾਂ ਵਜਾਣਾ। ਉਹ ਤੋਂ ਅਗਲੀ ਪੱਤੀ ਇਹਦਾ ਮਤਲਬ ਇੱਥੇ ਕੁ ਹੋਊਗੀ। ਅਸੀਂ ਇੱਥੇ ਕੁ ਦੱਬ ਕੇ ਦੇਖੀਏ, ਬਿਲਕੁਲ ਰੇ ਆ ਵੱਜ ਰਹੀ ਆ। ਫਿਰ ਇਹਦਾ ਮਤਲਬ ਇਹ ਕਿਤੇ ਇੱਥੇ ਕੁ ਗਾ ਕੋਮਲ ਹੋਣਾ, ਉਹ ਛੱਡ ਕੇ ਆਪਾਂ ਗਾਂ ਦਾ ਦੱਬਣਾ। ਗਾ ਵੱਜ ਗਿਆ ਤੇ ਉਹਦੇ ਨਾਲ ਦਾ ਇਹ ਮਾਂ ਸੀਗਾ, ਮਾਂ ਵੱਜ ਗਿਆ। ਇਹਦਾ ਮਤਲਬ ਉਹਨੂੰ ਉਹੀ ਵਜਾਤਾ। ਤੇ ਇਹ ਤੁਸੀਂ ਸੁਰ ਇਹਦੇ ਉੱਤੇ ਵਜਾਣੇ ਆ, ਸਾ ਰੇ ਗਾ ਮਾ। ਤੇ ਇੰਨਾ ਵਜਾਣਾ, ਇਹਦੇ ਵਿੱਚ ਮਿਹਨਤ ਕਰਨੀ, ਸਾਰੇ ਗਾਵਾਂ। ਇੱਕ ਮੈਂ ਇੱਥੇ ਹੋਰ ਦੱਸ ਦਿਆਂ ਕਿ ਜਿਹੜੀ ਤੂੰਬੀ ਆ ਉਹਦੇ ਲਈ ਨਹਿ ਵਧਾਉਣ ਦੀ ਬਹੁਤੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਮੈਂ ਬਹੁਤ ਲੰਬੇ ਨਹਿ ਕਰਨੇ ਆ। ਪਰ ਜਿਹੜੀ ਤੂੰਬੀ ਨੇ ਆਵਾਜ਼ ਦੇਣੀ, ਮੇਰੇ ਕੋਈ ਖਾਸ ਨਹਿ ਨਹੀਂ ਹੈ ਦੋਨੋਂ ਪਾਸੇ, ਪਰ ਜਿਹੜੀ ਕੋਈ ਖਾਸ ਤੂੰਬੀ ਨੇ ਆਵਾਜ਼ ਦੇਣੀ ਆ ਉਹਨੇ ਨਹਿ ਨਾਲ ਹੀ ਦੇਣੀ ਹੈ। ਪਰ ਜਿੰਨਾ ਤੁਹਾਡਾ ਨਹਿ ਛੋਟਾ ਹੋਵੇ ਉਨਾ ਉਂਗਲੀ ਨੂੰ ਇੱਦਾਂ ਟੇਢਾ ਕਰ ਲਈਦਾ। ਉਹ ਉੱਥੇ ਵਿਚਾਲੇ ਲੱਕੜੀ ਦੇ ਨਾਲ ਤੁਹਾਡਾ ਮਾਸ ਨਹੀਂ ਲੱਗਾ ਹੋਣਾ ਚਾਹੀਦਾ, ਨਾ ਹੀ ਨਹਿ ਹੀ ਲੱਗਾ ਹੋਣਾ ਚਾਹੀਦਾ। ਪਰ ਉਹ ਜ਼ਰੂਰੀ ਨਹੀਂ ਹੈ ਵੀ ਉਹ ਲੰਬਾ ਹੀ ਹੋਵੇ। ਜਿੰਨਾ ਤੁਹਾਡਾ ਨਹਿ ਲੰਬਾ ਹੋਈ ਜਾਣਾ ਉਨੀ ਉਂਗਲੀ ਤੁਹਾਡੀ ਸਿੱਧੀ ਹੋ ਜਾਊਗੀ, ਜਿੰਨਾ ਨਹਿ ਛੋਟਾ ਹੋਇਆ ਉਨੀ ਉਂਗਲੀ ਇੱਦਾਂ ਹੋ ਜਾਊਗੀ, ਕੋਈ ਫਰਕ ਨਹੀਂ ਪੈਣਾ। ਤੇ ਹੁਣ ਇਹ ਜਿਹੜਾ ਸਾਰੇ ਗਾਮਾ ਹੈ, ਇਹਦੇ ਵਿੱਚ ਤੁਸੀਂ ਤਰਜ ਕਿਹੜੀ ਵਜਾਣੀ ਆ? ਇੱਕ ਤਾਂ ਤੁਸੀਂ ਵਜਾ ਸਕਦੇ ਆ ਉੱਦਾਂ ਹੀ ਗਾਰੇ ਗਾਰੇ ਸਾ, ਯਾਨੀ ਕਿ ਇਹਦਾ ਦਾਰਾ ਇੱਧਰੋਂ ਕਰਕੇ, ਫਿਰ ਇਹਦੇ ਵਿੱਚ ਮਾਂ ਐਡ ਕਰ ਲਓ। ਤੇ ਇੱਕ ਮੈਂ ਇੱਥੇ ਤੁਹਾਨੂੰ ਇੱਕ ਬਹੁਤ ਮਸ਼ਹੂਰ ਤਰਜ ਦੱਸ ਦਿੰਦਾ ਐਂਡ ਦੇ ਵਿੱਚ, ਜਾਂਦਾ ਇਹਨਾਂ ਸੁਰਾਂ 'ਤੇ ਮਾਂ ਗਾ ਰੇ ਸਾ ਜਿਹੜੀ ਵਜਾਉਂਦੇ ਹੁੰਦੇ ਟੰਡਨ ਟੈਂ ਟਣੈ ਡੈਣੈ, ਉਹਦੇ ਵਿੱਚ ਜਿਹੜਾ ਜੇ ਤੇਜ਼ ਨਾਲ ਇੱਧਰੋਂ ਵਜਾਉਣਾ ਆਉਂਦਾ ਹੋਵੇ ਤਾਂ ਦਰੈ ਦਾਰਾ ਵਜਾ ਲਈਦਾ, ਉਹਨਾਂ ਡੇਢਾ ਹੋ ਜਾਂਦਾ ਕਿਸੇ ਤਰੀਕੇ ਨਾਲ, ਜਾਣੀ ਕਿ ਦਾਰਾ, ਜਾਣੀ ਕਿ ਦਰੈ ਦਾਰਾ। ਤੇ ਇੱਧਰੋਂ ਵਜਾਣਾ ਮਾਂ ਗਾ ਰੇ ਸਾ, ਹੈ ਨਾ। ਤੇ ਇਹ ਵੱਜ ਗਿਆ। ਤੇ ਲਓ ਹੁਣ ਐਂਡ ਦੇ ਵਿੱਚ ਮੈਂ ਤੁਹਾਨੂੰ ਇਹੀ ਤਰਜ ਡਬਲ ਦੇ ਵਿੱਚ ਵਜਾ ਕੇ ਦੱਸਦਾ, ਜਾਣੀ ਕਿ ਦਾਰਾ 'ਚ, ਤੇ ਥੋੜ੍ਹੀ ਜਿਹੀ ਬਾਕੀ ਦੇ ਸੁਰ ਵੀ ਲਾ ਦਿੰਦੇ ਆ ਉੱਪਰਲੇ ਸਾਹ ਤੱਕ ਵੀ। ਤੇ ਬਸ ਇੰਨੇ ਸਾਰੇ ਗਾਵਾਂ ਦੀ ਮਿਹਨਤ ਕਰੋ। ਤੇ ਲਓ ਅਖੀਰ ਦੇ ਵਿੱਚ ਤੁਹਾਨੂੰ ਇਹੀ ਤਰਜ ਤੇਜ਼ੀ 'ਚ ਸੁਣਾ ਰਿਹਾ। ਤੇ ਲਓ ਗਾਂ ਦੀ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਕੋਮਲ ਸੁਰ ਕਿੱਦਾਂ ਲਾਉਣੇ।